आ बैग की जी सारी डायमेंशन या एयरलाइन के उत्ते लिखा होंगे उन्होंने पेट पॉलिसी चेक कर सकते हैं रास्ते खान बिकॉज दिल्ली नैपी जरूरी क्योंकि जे डॉग ये नैपी है ये दो तीन नैपी रखी आ फिर राह चाहिए क्योंकि इतों पर डॉग का फूड कुछ नहीं लिजा सकते अलाउ नहीं करती फ्रेंड ये आप देखो कुछ इसके फेवरेट टॉयज एक मजल कंफर्टेबल किसी भी तरह का हो और एक ये इनके डाइपर और ये जो बैग है ये बिल्कुल अगर इसमें ये सूसू करता भी है तो ये नीचे प्लास्टिक है तो ये लीक नहीं करेगा ये सारे वेंटिलेशन है ये वेंटिलेशन मैं अमेज़न तो ऑर्डर किया था ठीक है हाँ जी इच ले आके लेके जाना इन्हें बह जाना जैसे हाँ जी पोगो पोगो लुके आया इस टाइम ओके ये है 6 kg पोगो ओ गुस्सा हाँ जी सत श्री अकाल जी बैक अगेन आफ्टर टू डेज आफ्टर टू डेज मेरी फ्लाइट कैंसल हो गई सी लुफ्थांसा की उन्होंने मैं नवी बुकिंग करके दी सी ऑटो सी दिल्ली तो सैन फ्रांसिस्को एयर इंडिया सो मैं कन्फर्मेशन ली सी एयरपोर्ट तो एयर इंडिया ने तो मैं कन्फर्म किया कि पोगो इज़ कन्फर्म्ड विद यू है ना तो मैं एयरपोर्ट गया उत्थे वो मुकर गया दे सैड के नहीं असी तो क्या ही नहीं डोमैसटिक तो पछ रहे वेल लुफ्थांसा का स्टाफ वेरी नाइस अपने सिस्टम च पाके कन्फर्म किया सो मैं लुफ्थांसा दे सिस्टम च भी देख रहा सीगा एयर इंडिया दे कन्फर्म सीगा बट लुफ्थांसा दा मैनेजर गया ਉਹਨੇ ਉਹਨਾਂ ਨੂੰ ਕਿਹਾ ਰਿਕੁਐਸਟ ਕੀਤੀ ਉਹ ਕਹਿੰਦੇ ਨਹੀਂ ਹੈ ਹੀ ਨਹੀਂ ਅਲਾਊਡ ਹੀ ਨਹੀਂ ਓਕੇ ਸੋ ਫਿਰ ਲੁਫਥਾਂਸਾ ਨੇ ਮੇਰੀ ਕੈਂਸਲ ਕਰ ਮੈਂ ਕੈਂਸਲ ਕਰਾਤੀ ਇਟਸ ਅ ਕੈਂਸਲੇਸ਼ਨ ਫਲਾਈਟ ਕੈਂਸਲਡ ਅਤੇ ਉਹਨਾਂ ਨੇ ਮੈਨੂੰ 16 ਦਾ ਕੈਂਸਲੇਸ਼ਨ ਸਰਟੀਫਿਕੇਟ ਵੀ ਦਿੱਤਾ ਆ ਕਿਉਂਕਿ ਮੇਰੇ ਰਿਕਾਰਡ 'ਤੇ ਜਿਹੜਾ ਸੀਗਾ ਉਹਦਾ ਪੋਗੋ ਦਾ 16 March ਨੂੰ ਮੈਂ ਲੈ ਕੇ ਜਾਣਾ ਸੀਗਾ ਇੱਥੋਂ ਲੁਫਥਾਂਸਾ ਥਾਣੀ सो बट हुण मेरी इन्होंने सारी प्रॉब्लम जिहड़ी सीगी सॉल्व करती आ हुण मेरी न्यू बुकिंग है जिहड़ी ओह एयर कैनेडा थ्रू आ मेरी नवी बुकिंग आ लाइट के कारण दिखाई नहीं दे रहा यस ओके दैट्स वी गेट इट हाँ जी ए इच मेरा डॉग कन्फर्म्ड आ सो इन कैबिन डायरेक्ट फ्लाइट आ मेरी कैनेडा नूं पहला मेरी अमेरिका थ्रू सीगी सो हुण होपफुली बाबा जी ताडा सारा सही कर करोना वायरस करके बहुत प्रॉब्लम्स उत्थे हो रही सारिआं नूं बट ड्यू टू लुफ्थांसा दे स्टाफ करके वधिया सारा कुछ तो अज असी जा रहे हैं तो जे तुहानूं इदां दी कोई प्रॉब्लम फेस हुंदी आ तुसीं जिहड़ी एयरलाइन तो कीता सीगा होपफुली तुहानूं ना होवे कदी तां ओह एयरलाइन नाल कॉन्टैक्ट करो क्योंकि उन्होंने गांह तुहाडा सारा स्केड्यूल कीता हुंदा उह फिक्स कर देंदे आ डिपेंड ऑन द एयरलाइन क्योंकि लुफ्थांसा ने तो मेरा फिक्स करता ओके सो वन मोर थिंग ब्रदर हाँ जी कैनेडा में अगर आपके आपको अपने घर घर में पेट रखना है या इंडिया से लेकर जाना हाँ है तो वहाँ के कैनेडियन गवर्नमेंट में कुछ है कि कितना बड़ा घर होना चाहिए कितना आप समय अपने पेट को दो नहीं इदा नहीं है उत्ते तो लाइसेंस लेना पैंदा आ डॉग दा कितना महंगा हो हाउ मच डिपेंड ऑन द ब्रीड ब्रीड ते ਤੁਹਾਡੀ ਸਿਟੀ ਕਿਹੜੀ ਚ ਰਹਿੰਦੇ ਆ ਤੁਸੀਂ ਓਕੇ ਤੇ ਤੁਹਾਨੂੰ ਡਾਕਟਰ ਨਾਲ ਰਜਿਸਟਰ ਕਰ ਲਓ ਬੈਟਰ ਜਾਂ ਇੰਸ਼ੋਰੈਂਸ ਕਰਾ ਲਓ ਦੈਟਸ ਡਿਪੈਂਡ ਔਨ ਯੂ ਤੁਹਾਡੇ ਲਈ ਵਧੀਆ ਆ ਉਹ ਇਟਸ ਕਾਸਟਲੀ ਯੂ ਨੋ ਆ ਇੰਸ਼ੋਰੈਂਸ ਇਹਦੀ ਏਜ ਦੇ ਹਿਸਾਬ ਨਾਲ ਆ ਏਜ ਕਿੰਨੀ ਆ ਡਾਗ ਦੀ ਬ੍ਰੀਡ ਕਿਹੜੀ ਆ ਓਕੇ ਹਾਂਜੀ ਤੇ ਉਹ ਡਾਗ ਦੀ ਜਿੱਦਾਂ ਐਕਚੁਅਲ 'ਚ ਜਿੱਦਾਂ ਆਪਾਂ ਰਫਲੀ ਉਮਰ ਕਿੰਨੀ ਹੁੰਦੀ ਆ ਅਤੇ ਇਹਨਾਂ ਨੂੰ ਕਿਹੜੀਆਂ ਕਿਹੜੀਆਂ ਪ੍ਰੋਬਲਮਸ ਆਉਂਦੀਆਂ ਉਸ ਹਿਸਾਬ ਨਾਲ ਡਿਫਰੈਂਟ ਇੰਸ਼ੋਰੈਂਸ ਹੁੰਦੀਆਂ ਆ ਉਸ ਹਿਸਾਬ ਨਾਲ ਫਿਰ ਇੰਸ਼ੋਰੈਂਸ ਬਟ ਐਵਰੀਬਾਡੀ ਕੈਨ ਮੈਨੇਜ ਕਿੰਨਾ ਫਿਰ ਵੀ ਖਰਚਾ ਮੰਥ ਦਾ $10-$20 ਸਮਾਲ ਬਰੀਡ ਜੇ ਛੋਟੀ ਬਰੀਡ ਆ ਇਹ ਤਾਂ ਥੋੜ੍ਹਾ ਹੀ ਖਾਂਦੇ ਆ ਨੋਰਮਲੀ ਆ ਜੋ $20-$30 ਦਾ ਖਰਚਾ ਖਾਣ ਦਾ ਇੰਸ਼ੋਰੈਂਸ ਮੈਕਸੀਮਮ $50 ਤੋਂ ਉੱਤੇ ਨਹੀਂ ਚੱਲਦਾ ਪਰ ਮੰਥ ਹਾਂਜੀ ਕਿਉਂਕਿ ਛੋਟਾ ਆ ਨਾ ਓਕੇ ਦੈਟਸ ਵਾਈ ਲਿਮਿਟ ਹੀ ਖਾਂਦਾ ਆ ਦੈਟਸ ਇਟ
तो नाउ वी आर प्लानिंग गोइंग टू सेकंड टाइम न्यू दिल्ली। हाँ जी प्लानिंग कर रहे हैं, मेरी हम टिकट बुक किया कंफर्म दिया, वाहेगुरु सुख रखे, हम असि जावे विद पोगो लुके आया इतने। यप हाँ जी थैंक यू सर, थैंक यू वेरी मच एंड गुड लक, वी प्रेड ऑल्सो। हाँ जी थैंक यू जी। डॉक्यूमेंटेशन मैं रेडी किए माइक्रोचिप ये लगी आ, तो उसका नंबर तो कार्ड की सारी डिटेल, तो आह जलंधर तो जो डॉक्यूमेंट रेडी हुए आ। आई थिंक एक है रेबीस का सर्टिफिकेट, पैरासाइट्स ट्रीटमेंट सर्टिफिकेट। हाँ जी हाँ जी, आ रेबीस की वैक्सीनेशन सर्टिफिकेट आ। ओके ਅਤੇ ਹੈਲਥ ਸਰਟੀਫਿਕੇਟ। ਓਕੇ ਅਤੇ ਜਿਹੜੇ ਉਧਰੋਂ ਵੈਕਸੀਨੇਸ਼ਨ ਲੱਗਣੇ ਆ। ਠੀਕ ਹੈ। ਅਤੇ ਆ ਮਾਈਕਰੋਚਿਪ ਸਰਟੀਫਿਕੇਟ। ਠੀਕ ਹੈ। ਅਤੇ ਆ ਦਾ ਪੈਰਾਸਾਈਟ ਟ੍ਰੀਟਮੈਂਟ ਸਰਟੀਫਿਕੇਟ। ਓਕੇ ਇਹ ਕੰਪਲਸਰੀ ਆ ਅਤੇ ਸਾਰੀ ਚੀਜ਼ਾਂ। ਇਹ ਕੰਪਲਸਰੀ ਆ, ਇਹ ਜਿਹੜੇ ਸਰਟੀਫਿਕੇਟ ਆ ਇਹ ਇੱਕ ਮਹੀਨੇ ਤੋਂ ਪੁਰਾਣਾ, ਯਾਨੀ ਕਿ ਇਹਦੇ ਵੈਕਸੀਨੇਸ਼ਨ ਇੱਕ ਮਹੀਨੇ ਪੁਰਾਣੇ ਲੱਗੀ ਹੋਣੀ ਚਾਹੀਦੀ ਆ। ਓਕੇ ਫਰੈਂਡ, 30 days ਬਿਫੋਰ ਫਲਾਈਟ ये वैक्सीनेशन इसके करवाने चाहिए आपके लोग। हाँ जी, उस तो जो घट हो फिर वो जान नहीं देंगे। ओके तो फिर ये डॉक्यूमेंट सारे दिल्ली गए तो उत्थे अपॉइंटमेंट लैके तो उन्होंने तो आ सर्टिफिकेट लिया है दिल्ली तो। अच्छा इंडियन गवर्नमेंट। हाँ जी ये भी ये मोस्ट इंपॉर्टेंट है। हाँ जी, इस तो बिना फ्लाई नहीं कर सकता। ये अपने आपां नूं इधर पंजाब चंडीगढ़ एरिया अपन दिल्ली पैंदा आ, जिथों आपां ये डॉक्यूमेंट रेडी कराने उन्होंने अपन सर्टिफाइड करना आल फोटो। ओके ये पिछे सारा उन्होंने लिखा आ, यदा नंबर नेम सारा कुछ, तो ये भी स्टैंप हुई आ सर्टिफाइड जेडे डॉक्टर दिल्ली तो भी होनी है। एक कॉपी रख लेंगे एक अपने को। दिल्ली जाना कहाँ पड़ता है सर? एड्रैस हैगा जी, इतने एड्रैस लिखा आ, लिखा आया जी Department of Animal, Khapashera, New Delhi. Okay. Department of Animal. Animals. ये आई थिंक गुड़गांव आ। गुड़गांव ठीक। हाँ जी एयरपोर्ट के लागे आ। ये आपां नूं एटलीस्ट जिद्दां ट्रैवल करन तों विद इन 10 days के विच ट्रैवल करनी पैनी है डॉक्यूमेंट बना के। इत्थे तुहाडा सारा मैनशन होना आ, तुहाडे डॉग का मैनशन होना आ, तुहाडे पी तुसीं परमानेंट रेजिडेंस आ, तुहाडा पासपोर्ट, ਤੁਹਾਡੇ ਡਾਕੂਮੈਂਟ ਵੀ ਨਾਲ ਲੱਗਣੇ, ਉਹ ਡਾਕਟਰ ਨੇ ਰੱਖ ਲੈਣੇ ਆ। ਐਂਡ ਇਹਦਾ ਆਈ ਥਿੰਕ ਆ ਕਾਰਡ ਸੀਗਾ ਵੈਕਸੀਨੇਸ਼ਨ ਕਾਰਡ, ਇਹ ਇੱਥੇ ਵੀ ਸਾਰਾ ਉਹ ਵੀਰ ਵੈਕ ਇਹ ਸਾਰੇ ਮੰਗਦੇ ਆ। ਇੱਕ ਸਰ ਮੈਨੂੰ ਬ੍ਰਦਰ ਬਾਤ ਬਤਾਨਾ ਕਿ ਆਪ ਕੈਨੇਡੀਅਨ ਗਵਰਨਮੈਂਟ 3 ਕੰਪਨੀਆਂ ਕੋਈ ਵੈਲਿਡ ਮਾਨਤੀ ਹੈ ਰਾਈਟ? ਆਪਨੇ ਵੀ ਬੋਲਦਾ ਕੌਣ ਕੌਣ ਸੀ ਕੰਪਨੀ ਹੈ ਉਹ? ਆਈ ਥਿੰਕ ਇੱਕ ਵੀਰ ਵੈਕ ਸੀ, ਇੱਕ ਬਾਇਰ ਸੀ, ਐਂਡ ਥਰਡ ਵਨ ਮੈਨੂੰ ਚੇਤਾ ਨਹੀਂ ਹੁਣ ਜ਼ੈਂਟੋਸੋਲ ਕੁਛ ਐਸਾ ਨਾਮ ਹੈ ਸੀਗੀ। ਤਾਂ ਹਮ ਆਪਕੋ ਬਾਕੀ ਡਿਟੇਲ ਡਿਸਕ੍ਰਿਪਸ਼ਨ ਮੇਂ ਦੇ ਦੇਂਗੇ ਫਰੈਂਡ। ਤੋ ਤੀਨ ਹੀ ਕੰਪਨੀਓ ਕੇ ਵੈਕਸੀਨੇਸ਼ਨ ਐਕਸੈਪਟੇਬਲ ਹੈ ਅਗਰ ਆਪਕਾ ਡੋਗ ਕੈਨੇਡਾ ਕੇ ਲਈ ਜਾ। ਹਾਂ ਜੀ 7-in-1 ਜਿਹੜੇ। ਓਕੇ 7-in-1 ਯਾ। ਤੇ ਆਪਣਾ ਇਚ ਵੀ ਮਾਈਕ ਰੈਬਿਸ, ਰੈਬਿਸ ਮੇਂ ਵੀ ਸੇਮ ਕੰਪਨੀਆਂ ਹੋਣੀ ਚਾਹੀਏ? ਨਹੀਂ ਰੈਬਿਸ ਲਈ ਇਹ ਮਿਲਦੀਆਂ ਨਹੀਂ ਆਪਾਂ ਨੂੰ, ਇਹ ਫਿਰ ਮੈਂਸ਼ਨ ਕਰਤਾ ਸੀਗਾ ਡਾਕਟਰ, ਕਹਿੰਦੇ ਸੀਗੇ ਠੀਕ ਆ। ਬਟ ਹੋ ਸਕੇ ਤਾਂ ਸੇਮ ਕੰਪਨੀ ਕਾ ਵੀ ਰੈਬਿਸ ਹੋਣਾ ਚਾਹੀਏ, ਹੋ ਸਕੇ ਤਾਂ ਸੇਮ ਕੰਪਨੀ ਦਾ ਹੋਵੇ। ਓਕੇ ਐਂਡ ਇਹ ਸਾਰਾ ਕੁਛ ਡਨ ਕਰਾ ਕੇ ਅਸੀਂ ਦਿੱਲੀ ਟਰੈਵਲ ਕੀਤਾ। ਦਿੱਲੀ ਤੋਂ ਆਏ ਟਪੋਗੋ ਨਾਲ ਗਿਆ ਸਾਡੇ, ਅਤੇ ਅਸੀਂ ਆਈ ਥਿੰਕ 8th of March ਨੂੰ ਗਏ ਸੀਗੇ। ਉੱਦਣ ਕਰਾ ਕੇ ਅਸੀਂ ਇਹਦਾ ਸਾਰਾ ਆਉਂਦਾ ਸੀਗਾ, ਅਤੇ ਹੁਣ ਅਸੀਂ ਬਸ ਹੁਣ ਇਹਨੂੰ ਲੈ ਕੇ ਜਾਣਾ। ਉੱਥੇ ਕੀ ਕੀ ਡਾਕਟਰ ਸਾਹਿਬ ਨੇ ਚੈੱਕ ਕੀਤਾ ਜਦੋਂ ਤੁਸੀਂ ਚੈੱਕ ਕਰਾਉਣ ਗਏ ਸੀਗੇ? ਡਾਕਟਰ ਸਾਹਿਬ ਨੇ ਮਾਈਕਰੋਚਿਪ ਚੈੱਕ ਕੀਤੀ, ਇਹਦੇ ਵੈਕਸੀਨੇਸ਼ਨ ਚੈੱਕ ਕੀਤੇ ਸਾਰੇ, ਅਤੇ ਇਹਦੀ ਵਾਕ ਕਰਾਈ, ਇਹਨੂੰ ਦੇਖਿਆ ਜੀ, ਹਾਰਟ ਬੀਟ ਚੈੱਕ ਕੀਤੀ, ਅਤੇ ਇਹਦਾ ਟੈਂਪਰੇਚਰ ਚੈੱਕ ਹੋਇਆ। ਇਹ ਸਾਰਾ ਕੁਛ ਚੈੱਕ ਕਰਕੇ ਫਿਰ ਡਾਕਟਰ ਨੇ ਸਾਰਾ ਉੱਪਰ ਇਹਦੀ ਮਾਈਕਰੋਚਿਪ ਦਾ ਨੰਬਰ ਪਾ ਕੇ ਸਾਰਾ ਡੀਟੇਲ ਕੀਤਾ,
ਅਤੇ ਆਈ ਥਿੰਕ ਸਾਰੇ ਮੇਰੇ ਫੋਟੋ ਕਾਪੀਸ ਲਏ ਜਿੱਥੇ ਇੱਥੋਂ ਮੈਂ ਟ੍ਰੀਟਮੈਂਟ ਇਹਦਾ ਕੀਤਾ ਆ ਫਿਰ ਸਾਰਾ ਹੀ ਉਹ ਉਹਨਾਂ ਨੇ ਆਪਣੇ ਕੋਲ ਰੱਖ ਕੇ ਤਾਂ ਫਿਰ ਮੈਨੂੰ ਸਰਟੀਫਿਕੇਟ ਬਣਾ ਕੇ ਦਿੱਤਾ ਜੀ ਓਕੇ ਤੋ ਫਰੈਂਡ ਇਹ ਬਹੁਤ ਜ਼ਰੂਰੀ ਹੈ ਜੀ ਬਾਤੇ ਇੱਕ ਵਾਰ ਆਪਕੋ ਡੋ ਆਪਣੇ ਪੈਟ ਕੋ ਡੈਲੀ ਲੇਕਰ ਜਾਣਾ ਪੜੇਗਾ ਵਹਾਂ ਵੋ ਇਸਕਾ ਮੈਨੂਅਲੀ ਕਹਿ ਲਓ ਚੈੱਕਅਪ ਕਰੇਂਗੇ ਟਿਕਸ ਵਗੈਰਾ ਫਲਾਈਸ ਰੈਬਿਸ ਵਾਕਿੰਗ ਕੈਸੀ ਕਰ ਰਿਹਾ ਹੈ ਹਾਰਟ ਬੀਟ ਐਵਰੀਥਿੰਗ ਬਿਕੋਜ਼ ਉੱਥੇ ਜਿਹੜਾ ਓਨਰ ਆ ਉਹ ਤੋਂ ਸਿਵਾ ਕੋਈ ਵੀ ਐਂਟਰ ਨਹੀਂ ਹੋ ਸਕਦਾ ਜਿਹਨੇ ਡੋਗ ਨੂੰ ਲੈ ਕੇ ਜਾਣਾ ਆ ਓਕੇ ਉਹ ਤੋਂ ਸਿਵਾ ਨਹੀਂ ਕੋਈ ਵੀ ਜਾ ਸਕਦਾ ਅੰਦਰ ਜਾਣੀ ਹੁਣ ਮੈਂ ਗਿਆ ਸੀ ਇੱਕ ਜਸਟ ਮੇਰਾ ਫਰੈਂਡ ਸੀਗਾ ਉਹ ਹੈਲਪ ਕਰਦਾ ਸੀ ਲੱਗੇ ਨੂੰ ਮੈਂ ਫੜਿਆ ਸੀਗਾ ਉਹ ਸਾਰੇ ਪੇਪਰ ਪੂਪਰ ਵਰਕ ਨਹੀਂ ਕਰਦਾ ਸੀਗਾ ਐਂਡ ਬਸ ਇੰਨਾ ਇਹ ਪ੍ਰੋਸੈਸ ਹੋਇਆ ਅਤੇ ਐਂਡ ਕੈਨੇਡਾ ਨੂੰ ਇੱਕ ਜਦੋਂ ਤੁਸੀਂ ਟਰੈਵਲ ਕਰਨੀ ਆ ਉੱਥੋਂ ਇੱਕ ਮੰਥ ਪਹਿਲਾਂ ਦੱਸਣਾ ਪੈਂਦਾ ਹੈ ਕਿ ਅਸੀਂ ਪੈਟ ਲੈ ਕੇ ਆ ਰਹੇ ਹਾਂ ਕੈਨੇਡੀਅਨ ਗਵਰਨਮੈਂਟ ਨੂੰ ਪਤਾ ਹੋਣਾ ਚਾਹੀਦਾ ਓਕੇ ਤਾਂ ਉੱਥੇ ਦੇ ਰੂਲਸ ਉੱਥੋਂ ਦੇ ਕੀ ਡਾਕੂਮੈਂਟੇਸ਼ਨ ਹੈ ਸਾਰੀ ਗਾਈਡਲਾਈਨ ਕੈਨੇਡੀਅਨ ਤੁਸੀਂ ਫੋਲੋ ਕੀਤੀ ਆ ਹਾਂਜੀ ਹਾਂਜੀ ਉਹ ਸਾਰੀ ਉਹ ਫੋਲੋ ਕੀਤੀ ਆ ਅਤੇ ਉੱਥੇ ਉੱਦਾਂ ਤਾਂ ਮਾਈਕਰੋਚਿਪ ਨਹੀਂ ਮੰਨਦੇ ਪਰ ਆਪਣੀ ਸੇਫਟੀ ਲਈ ਗੁੱਡ ਆ ਬਿਕੋਜ਼ ਉੱਥੇ ਡਾਕਟਰ ਨੇ ਚੈੱਕ ਕਰਨੀ ਹੁੰਦੀ ਆ ਜੇ ਕੱਲ੍ਹ ਨੂੰ ਡੋਗ ਗਵਾਚ ਜਾਵੇ ਕੁਛ ਵੀ ਹੋ ਜਾਵੇ ਇਹ ਬੈਟਰ ਆ ਕਿ ਤੁਹਾਡੇ ਤੋਂ ਮਾਈਕਰੋਚਿਪ ਹੋਵੇ ਇਹਦੀ ਅਤੇ ਤੁਸੀਂ ਇਹਨੂੰ ਟਰੈਕ ਕਰ ਸਕੋ ਐਂਡ ਵਨ ਮੋਰ ਥਿੰਗ ਸੀਗੀ ਇਹਦੇ ਉੱਥੇ ਕੈਨੇਡਾ ਲਈ ਟਾਈਟਲ ਟੈਸਟ ਕਰਾਉਣ ਦੀ ਲੋੜ ਨਹੀਂ ਜੋ ਕਿ ਬਹੁਤ ਲੋਕ ਕਰਾ ਲੈਂਦੇ ਆ ਉਹਨਾਂ ਨੂੰ ਬਹੁਤ ਪੈਸੇ ਦੇਣੇ ਪੈਂਦੇ ਆ ਇਹ ਸਿਰਫ ਯੂਰਪ ਇੰਗਲੈਂਡ ਇਧਰਲੀ ਕੰਟਰੀਆਂ ਲਈ ਵੈਲਿਡ ਆ ਉਹਨਾਂ ਨੂੰ ਚਾਹੀਦੇ ਉੱਥੇ ਪਾਸਪੋਰਟ ਬਣਦੇ ਦਾ ਇੱਥੇ ਪਾਸਪੋਰਟ ਵੀ ਕੋਈ ਨਹੀਂ ਬਣਦਾ ਸੋ ਬਿਕੋਜ਼ ਉੱਥੇ ਰੈਕਨ ਇਹ ਸਾਰਾ ਕੁਛ ਬਹੁਤ ਆ ਕੈਨੇਡਾ 'ਚ ਸੋ ਬਟ ਕਈ ਲੋਕ ਕਰਾ ਲੈਂਦੇ ਟਾਈਟਲ ਟੈਸਟ ਬਟ ਉਹਦੀ ਲੋੜ ਨਹੀਂ ਹੈਗੀ ਓਕੇ ਫਰੈਂਡਸ ਆਪ ਸਮਝੇ ਕਹਿਣ ਕਾ ਮਤਲਬ ਇਹ ਕਿ ਇਹ ਹੈ ਕਿ ਪਹਿਲੇ ਤੋਂ ਜੋ ਤਿੰਨ ਕੰਪਨੀਆਂ ਵੈਲਿਡ ਹੈ ਕੈਨੇਡੀਅਨ ਗਵਰਨਮੈਂਟ ਮਾਨਤੀ ਜਿਸ ਕਾ ਵੈਕਸੀਨੇਸ਼ਨ 7-in-1 ਜਾਂ DHPPI ਵੈਲਿਡ ਹੈ ਉਨਕੇ ਹਿਸਾਬ ਸੇ ਤੋ ਵੋ ਤਿੰਨ ਕੰਪਨੀ ਆਪਕੋ ਡਿਸਕ੍ਰਿਪਸ਼ਨ ਬਾਕਸ ਮੇਂ ਦੇ ਦੇਂਗੇ ਅਗਰ ਆਪ ਆਪਣਾ ਡਾਕਟਰ ਟ੍ਰੈਵਲ ਕਰ ਰੈਬਿਸ ਉਨੀ ਕੰਪਨੀਆਂ ਕਾ ਹੋ ਤਾਂ ਮਚ ਬੈਟਰ ਹੈ ਅਗਰ ਅਲਟਰਨੇਟਰ ਬਾਇਆ ਗਵਰਨਮੈਂਟ ਡਾਕਟਰ ਸੇ ਮੈਂਸ਼ਨ ਕਰਵਾਉਣਾ ਪੜਤਾ ਹੈ ਬਾਕੀ ਜੋ ਜੋ ਹਮਾਰੇ ਯਹਾਂ ਪੰਜਾਬ ਮੇਂ ਨਿਊ ਡੈਲੀ ਨੀਅਰ ਬਾਈ ਹੈ ਜਾਂ ਆਪਕੇ ਨੀਅਰਸ ਇਸਮੇ ਗਵਰਨਮੈਂਟ ਡਾਕਟਰ ਕਾ ਵੋ ਸਭ ਕੁਛ ਚਾਹੀਦਾ ਇਵਨ ਪ੍ਰਾਈਵੇਟ ਗਵਰਨਮੈਂਟ ਗਵਰਨਮੈਂਟ ਡਾਕਟਰ ਕਾ ਸੇ ਵੈਕਸੀਨੇਸ਼ਨ ਨੋ ਵੈਕਸੀਨੇਸ਼ਨ ਪ੍ਰਾਈਵੇਟ ਦੀ ਵੀ ਚੱਲਦੀ ਆ ਬਟ ਗਵਰਨਮੈਂਟ ਦੀ ਹੋਵੇ ਤਾਂ ਬੈਟਰ ਆ ਗਵਰਨਮੈਂਟ ਕੀ ਹੋ ਤਾਂ ਮਚ ਬੈਟਰ ਹੈ ਬਲਕਿ ਪ੍ਰਾਈਵੇਟ ਵੀ ਵੈਕਸੀਨੇਸ਼ਨ ਵੈਲਿਡ ਹੈ ਔਰ ਬਾਕੀ ਉਹ ਕੋਈ ਪਾਸਪੋਰਟ ਨਹੀਂ ਬਣਤਾ ਕੈਨੇਡੀਅਨ ਇੱਕ ਮੇਨ ਜੋ ਬਾਤ ਉਹਨੇ ਕਹੀ ਕਿ ਅਗਰ ਕੈਨੇਡਾ ਆਪਕਾ ਡੋਗ ਜਾਏਗਾ ਤਾਂ ਉਸਕੇ ਲਈ ਟੈਸਟ ਕੀ ਜ਼ਰੂਰਤ ਨਹੀਂ ਹੈ ਜੋ ਸੀਰਮ ਵਗੈਰਾ ਬਲੱਡ ਸੇ ਨਿਕਾਲ ਕਰ ਕਰਵਾਉਣਾ ਪੜਤਾ ਹੈ ਉਹ ਲੋਕੀ ਪੈਸੇ ਬਹੁਤ ਲੈ ਲੈਂਦੇ ਆ ਸੋ ਉਹਦੇ ਜੇ ਤੁਸੀਂ ਕਰਾਉਣੇ ਵੀ ਹੋਣ ਆਈ ਥਿੰਕ ਦੁਬਈ ਤੋਂ ਹੋ ਜਾਂਦੇ ਤੁਸੀਂ ਡਾਇਰੈਕਟ ਕਰ ਸਕਦੇ 400 ਦਿਰਹਮ ਲੱਗਦੇ ਆ ਰੈਦਰ ਦੈਨ ਤੁਸੀਂ ਕਿਸੇ ਨੂੰ ਕਹਿਣ ਦੀ ਬਜਾਏ ਸੋ ਕਿਉਂਕਿ ਉਹ ਜਿਹੜਾ ਆ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਆਪਣੇ ਡੋਗ ਨੂੰ ਕਹੋ ਕਿ ਇੰਨਾ ਕੁਛ ਕਰਨਾ ਆ ਉਹਦੇ ਲਈ ਤੁਹਾਨੂੰ 3 ਮਹੀਨੇ ਵੇਟ ਕਰਨੀ ਪੈਣੀ ਆ ਉਹ ਸਿਰਫ ਯੂਰਪ ਅਤੇ ਇੰਗਲੈਂਡ ਵਗੈਰਾ ਲਈ ਆ ਇੱਥੇ ਤੁਸੀਂ ਤੁਹਾਨੂੰ ਟਾਈਟਲ ਟੈਸਟ ਕਰਾਉਣ ਦੀ ਲੋੜ ਨਹੀਂ ਹੈਗੀ ਸੋ ਇਹ ਆਈ ਥਿੰਕ ਮੋਸਟ ਪ੍ਰੋਬਬਲੀ 15-20 ਹਜ਼ਾਰ ਰੁਪਈਆ ਲੈਂਦੇ ਆ ਜਿਹੜੇ ਤੁਹਾਡੇ ਸਾਰਾ ਉੱਧਰ ਦੱਸਣਾ ਆ ਇੱਧਰ ਡਾਕਟਰ ਦੀ ਅਪੁਆਇੰਟਮੈਂਟ ਦੇ ਥੋੜ੍ਹੇ ਹੋਣਗੇ ਰੈਸਿਟ ਬਾਕੀ ਤੁਸੀਂ ਜਿਹੜਾ ਜਿਹੜੀ ਫਲਾਈਟ 'ਚ ਟਰੈਵਲ ਕਰਾਉਣੀ ਆ ਉਹਦੀ ਫੀਸ ਹੋਊਗੀ ਮੇਰਾ ਤਾਂ ਛੋਟਾ ਡੋਗ ਆ ਲੈਸ ਦੈਨ 8 kg ਆ ਜਿਹੜਾ ਹੱਥ ਵਾਲਾ ਬੈਗ ਆ ਇਹਦੇ ਵਿੱਚ ਹੀ ਚਲ ਜਾਣਾ ਡਿਸਕ੍ਰਿਪਸ਼ਨ ਬਾਕਸ ਹੈ ਵੋ ਸਭੀ ਡਿਟੇਲ ਦੇਂਗੇ ਅਦਰਵਾਈਜ਼ ਆਪ ਔਨਲਾਈਨ ਵੀ ਵੋ ਚੀਜ਼ ਢੂੰਡ ਸਕਤੇ ਹੋ ਔਰ ਯੇ ਆਪਕੇ ਇਨ ਕੈਬਿਨ ਜਾਏਗਾ ਆਪਕੀ ਸੀਟ ਕੇ ਬਿਲਕੁਲ ਸਾਥ ਮੇਂ ਬੈਠਾ ਔਰ ਬੈਗ ਮੇਂ ਸੀਟ ਦੇ ਫਰੰਟ ਫਰੰਟ ਵਾਲੀ ਸੀਟ ਦੇ ਥੱਲੇ ਓਕੇ ਐਂਡ ਉਹਦੇ ਚ ਤੁਸੀਂ ਇਹ ਦੇਖਣਾ ਆ ਕਿ ਇਹਦਾ ਜਿਹੜਾ ਬੈਗ ਆ ਉਹ ਲੀਕ ਪਰੂਫ ਹੋਵੇ ਉਹਦੇ ਥੱਲੇ ਜਿਹੜੀ ਸ਼ੀਟ ਰੱਖਣੀ ਆ ਉਹ ਸੋਕ ਨਹੀਂ ਹੋਵੇ ਪਾਣੀ ਰਾਈਟ ਅਗਰ ਪੀ ਕਰੇਗਾ ਤਾਂ ਛੂਸੂ ਕਰੇਗਾ ਤਾਂ ਉਹ ਬਾਹਰ ਨਾ ਆਏ ਰਾਈਟ ਹਾਂਜੀ ਬੈਟਰ ਆ ਜੇ ਤੁਹਾਡੀ ਲੌਂਗ ਫਲਾਈਟ ਹੈ ਇਹਦੀ ਨੈਪੀ ਮਿਲ ਜਾਂਦੀ ਉਹ ਲਾ ਲਓ ਹਾਂ ਡਾਈਪਰ ਡਾਈਪਰ ਵਗੈਰਾ ਫਰੈਂਡਸ ਨਾਲ ਯੂਜ਼ ਕਰ ਸਕਦੇ ਐਂਡ ਮੋਸਟ ਕਨਫਰਮ ਕਰਨਾ ਚਾਹੀਦਾ ਫਲਾਈਟ ਤੋਂ ਇਨ ਕੈਬਿਨ ਕਈ ਫਲਾਈਟ 6 kg ਕਰਦੀਆਂ ਕਈ 8 kg ਸੋ ਉਹ ਤੁਸੀਂ ਫਲਾਈਟ ਨਾਲ ਕਰ ਸਕਦੇ ਡਿਸਕਸ ਨਾ ਬਟ ਤੁਸੀਂ ਜਾ ਸਕਦੇ ਆ ਇਫ ਯੂ ਲਵ ਯੂਰ ਐਨੀਮਲ ਯੂ ਕੈਨ ਗੋ ਐਨੀਵੇਅਰ ਵਿਦ ਥੈਮ ਓਕੇ ਫਰੈਂਡ
took us from one more thing to tell ki karna chahida ya to see FOMO. So now we are done. We exit from Mexico Pogo. Pogo is in my bag. So coronavirus karke so thoda sawal puch rahe ha. If you are good, you have everything. So koi duty nahi, kuch nahi, custom kuch nahi liya unhone. So everything is done now. I'm just waiting for my car to go home. So Pogo. Oh man, everything is done. ਬੋਣੀ ਚੱਲ ਮਾਰਦੇ ਹੋਏ ਸਾਰੇ ਜਾਣੇ ਸਾਰੇ ਦੇ ਬੁੱਧ ਨੂੰ ਕੋ ਚੱਲ ਮੋੜ ਤੇ ਪੋਗੋ ਵਾਸ਼ਰੂਮ ਪੂਪੂ ਕਰਦਾ ਹੋਇਆ ਉਹ ਸਾਡੇ ਘਰ ਦੇ ਫੈਮਿਲੀ ਸਾਰੀ ਵੇਟ ਕਰਦੀ ਹੋਈ आप सारे जने इदा खड़े हो ड्रोन चली घर खेल के जा रहा जी कि हाँ जी ठीक ठाक बहुत हेलो रोड हाल थक गया चाके लिया घर खेल के बहुत खुश है मम्मी रोड इना नहीं चलता इथे कदे कदे गड्डी होंदी आ गुआंढियां दे पुत्तर दी तुरे फिरदे होला शोला चैनल को सब्सक्राइब करें और बेल आइकन को दबाएं नए वीडियो की नोटिफिकेशन सबसे पहले देखने के लिए अपने फेवरेट सोशल मीडिया नेटवर्क साइट्स पर भोला शोला चैनल को लाइक शेयर सब्सक्राइब और फॉलो करें अपने दोस्तों पड़ोसियों पेट लवर्स के साथ हमारे वीडियोस और चैनल संबंधित जानकारी को साझा करें